ये मतलब मेरा जिहड़ा कोच सीगा सुखविंदर सिंह उसनू डीजल दे नाल नाल जानदे सी, बड़ा तकड़ा अथलीट सी। वो मैनू रेलवे की भर्ती वास्ते दिल्ली भेज दिता तो मैं अपने मम्मी दियां वालियां गिरवी रख के उदों उत्थे पहुंचिया। तो पहला हालत जिहड़ी काफ़ी आर्थिक हालत डाउन सी, पर हुण मालिक दी कृपा। उंगल दे नाल किवें बेट चकना शुरू कीता? मैं जी मतलब यूट्यूब ते किते देख रहा सी, उत्थे ना गोरा एक उंगली दे नाल वेट चक के दिखा रहा सी, ते मैं देखिया बड़े गौर दे नाल, यार एक उंगली दे नाल वेट, मैं भी थोड़ा घबरा के गया भी यार इदां किवें हो सकता। फिर मैं क्या यार जे गोरा वा जिहड़ा ये कर सकता ते पंजाबी भी किसी तों घट नहीं। मैं भी उधर ने मन दे विच ठान ली ते मैं भी चकना, ते आ के मैं घरे आ के भी आ शुरू कर दिता। तो पहले दिन मैं 43 किलो चक्या, तो बड़ा औखा सी, हौली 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 मतलब मेहनत जारी रखी। गेमां खेडियां होईयां ने तुसी? मैं जी जिमें जैवलन थ्रो हो गई, शॉट पुट हो गया, हैमर हो गया, डिस्कस हो गई, हाई जंप हो गया। तो पहला मैं जानदी 25 साल पहला, अज तो पहला मैं अथलीट सी, मैं हाफ मैराथन इंटर यूनिवर्सिटी उस मेरी प्लेस आ, फिर क्रॉस कंट्री 12.5 किलोमीटर, 10,000 मीटर के भी मेरी सैकंड प्लेस आ। पूरे वर्ल्ड इंडिया का ना चमकाना सी, ये मेरी जाने की एक मन दिया शौक आ मेरा, उस वास्ते स्ट्रगल करना भी मैं वर्ल्ड रिकॉर्ड तोड़ना ही तोड़ना। 1 क्विंटल 29 किलो 500 ग्राम का वर्ल्ड रिकॉर्ड आ यूके के नाते। मेरे को इस टाइम 52 मैडल ने गे, तो जिदे 26 गोल्ड ने, तो 18 मेरे को सिल्वर मैडल ने, 7 मेरे को ब्रोंस मैडल ने। इन्ने मैडल जितने के बावजूद भी मेरी किसी भी सरकार ने कोई भी मदद नहीं की। सत श्री अकाल, तुसीं देख रहे हो द सिटी हैडलाइन, ते मैं इंदर सिद्धू तुहाडा स्वागत करदी हां। तुसीं मेरे पिछे मैडल तां देख ही रहे होंगे ते कप भी देख रहे होंगे। गल करांगे भाजी दे नाल जो कि ऑलराउंडर ने, कोई इन्हां ने गेम नहीं छड्डी, ते इन्हां दा जिहड़ा वक्खरा टैलेंट आ ओह ये है कि एक उंगल दे नाल जिहड़ा इह वेट चकदे ने। गलबात करावांगे ते जाणांगे पूरी कहानी। भाजी सत श्री अकाल। सत श्री अकाल जी, तुहाडा बहुत बहुत धन्नवाद जी तुहाडे चैनल दा। मेरा नाम जी राजपाल सिंह आ, पिंड मेरा जड़तोली, जिला लुधियाना, इस टाइम मैं शहीद भगत सिंह नगर दुगरी धांदरा रोड ते रहना जी। भाजी पहला तो ये दसो कि इन्ने मैडल ने जिहड़ा किवें दा रहा है ये सफ़र हुण तक दा? देखो जी, मैडल जितना बहुत वड्डी गल आ, ते सफ़र मेरा जाने की स्ट्रगल ही करदा आ रहा हुण तक। उम्र किन्नी आ भाजी? उम्र मेरी जी 52 साल आ जी। 52 साल उम्र है भाजी दी, तुसीं देख सकदे हो कि लगदे नहीं हैगे कि भाजी 52 साल दे। उम्र तां जी इक इहदे विच राज है जी, मैं एक तां वैष्णो हाँ, मैनूं कोई भी नशा नहीं है, ये मालक की कृपा वा। तो शुरू तो ही मैं गेम के नाल टच आ। हाँ जी, गेमां खेडियां हुई ने तुसी? मैं जी जिमें जैवलन थ्रो हो गई, शॉट पुट हो गया, हैमर हो गया, डिस्कस हो गई, हाई जंप हो गया। तो पहला मैं जानदी 25 साल पहला, अज तो पहला मैं अथलीट सी, मैं हाफ मैराथन इंटर यूनिवर्सिटी उस मेरी प्लेस आ, फिर क्रॉस कंट्री 12.5 किलोमीटर, 10,000 मीटर के भी मेरी सैकंड प्लेस आ, तो जूनियर डिवीजन के भी मेरा मतलब कि पंजाब रिकॉर्ड आ, 11 मिनट 26 सैकंड मैं मतलब जिहड़ी क्रॉस कंट्री 4 किलोमीटर लाई सी। इन्नियां सारियां गेमां, मोस्टली कोई भी प्लेयर है एक खेड ते जिहड़ा फोकस हुंदा आ, इन्नियां सारियां खेडां खेडियां ने, सारियां खेडां दी मैडल लए ने, किवें होया ये कि इन्नियां खेडां तुसीं ऑलराउंडर किवें बने? बस जी शौक आ शुरू तो ही, मतलब ये आ भी मेहनत करना एक शुरू तो खून दे विच ही आ, क्योंकि साढ़े डैडी जी गां उन्हां दे चाचा जी जिहड़े नेगे साढ़े उन्हां पाकिस्तान दे विच, साढ़े डैडी जी पाकिस्तान चों आए ने, ते ओह भी रैसलिंग करदे सी, ते साढ़े डैडी दे चाचा जी उन्हां दे पाकिस्तान दे विच 40 कोह दे विच नां चलदा सी, पलवानी दे विच रैसलर सी बहुत तकड़े। पीढ़ी तुहाडा चल रहा है ये कि पीढ़ी दर पीढ़ी तुसीं होर नाम रोशन कर रहे हो, अगे दी अगे इदां ही चलदा रहेगा। हाँ जी, हाँ जी, हाँ जी।
ਪਰੀ ਸ਼ੁਰੂਆਤ ਕਦੋਂ ਕੀਤੀ ਸੀ ਸ਼ੁਰੂ ਕਦੋਂ ਕੀਤਾ ਸੀ ਕਿੰਨੀ ਉਮਰ ਸੀ ਉਹਨੂੰ ਸਟਾਰਟ ਕੀਤਾ ਜਿਵੇਂ ਪੰਜਵੀਂ ਚ ਪੜ੍ਹਦੇ ਨਹੀਂ ਮਤਲਬ ਮੈਂ ਗੇਮ ਦੇ ਵਿੱਚ ਪੈ ਗਿਆ ਸੀ ਉਦੋਂ ਮੈਂ ਛੋਟਾ ਹੁੰਦਾ ਕਬੱਡੀ ਖੇਡਦਾ ਸੀ ਤੇ ਰੈਸਲਿੰਗ ਵੀ ਕਰਦਾ ਸੀ ਪੰਜਵੀਂ ਕਲਾਸ ਸ਼ੁਰੂ ਕੀਤਾ ਸੀ ਅੱਜ 51 ਸਾਲ ਦੀ ਉਮਰ ਹੋ ਗਈ ਸੈਟੀਸਫਾਈਡ ਹੋ ਇਸ ਚੀਜ਼ ਤੋਂ ਦੇਖੋ ਜੀ ਇਹਦੇ ਤੋਂ ਤਾਂ ਮੈਂ ਸੈਟੀਸਫਾਈ ਤਾਂ ਹੈਗਾ ਪਰ ਇੰਨੇ ਮੈਡਲ ਮੇਰੇ ਕੋਲ ਇਸ ਟਾਈਮ 52 ਕੁ ਮੈਡਲ ਨੇਗੇ ਤਾਂ ਜਿਹਦੇ ਵਿੱਚੋਂ 26 ਗੋਲਡ ਨੇ ਅਤੇ 18 ਕੁ ਮੇਰੇ ਕੋਲ ਸਿਲਵਰ ਮੈਡਲ ਨੇ 7 ਕੁ ਮੇਰੇ ਕੋਲ ਜਿਹੜੇ ਨੇ ਬ੍ਰੌਂਸ ਮੈਡਲ ਨੇ ਇੰਨੇ ਮੈਡਲ ਜਿੱਤਣ ਦੇ ਬਾਵਜੂਦ ਵੀ ਮੇਰੀ ਕਿਸੇ ਵੀ ਸਰਕਾਰ ਨੇ ਕੋਈ ਵੀ ਮਦਦ ਨਹੀਂ ਕੀਤੀ ਬਸ ਦੁੱਖ ਇਸ ਗੱਲ ਦਾ ਸਿਕਵਾ ਵੀ ਆ ਵੀ ਕਿਉਂਕਿ ਸੁਣਵਾਈ ਕਿਉਂ ਨਹੀਂ ਹੋ ਰਹੀ ਪਰ ਹੁਣ ਮੈਂ ਇਹ ਆ ਵੀ ਹੁਣ ਕਹਿਣਾ ਛੱਡ ਦਿੱਤਾ ਵੀ ਬਹੁਤ ਚੈਨਲ ਆਏ ਨੇ ਚੈਨਲ ਦੇ ਥਰੂ ਮੈਂ ਕਿਹਾ ਵੀ ਕੋਈ ਸੁਣਵਾਈ ਹੋ ਗਈ ਅਤੇ ਪਰ ਕਿਲਾ ਰੈਪਰ ਵੀ ਖੇਡ ਮੇਲੇ 'ਤੇ ਜਾਂਦੇ ਹਾਂ ਉੱਥੇ ਵੀ ਬੀਟ ਚੱਕਦੇ ਹਾਂ ਆਪਣੇ ਪਿੰਡ 'ਚ ਵੀ ਜਾ ਕੇ ਚੱਕਿਆ ਅਤੇ ਮੈਂ ਜਿਹੜਾ ਮੇਰਾ ਟੈਲੈਂਟ ਆ ਮੈਂ ਪੂਰੇ ਵਰਲਡ ਲੈਵਲ ਦੇ ਉੱਤੇ ਆਪਾਂ ਆਪਣੇ ਦੇਸ਼ ਦਾ ਆਪਣੇ ਪੰਜਾਬ ਦਾ ਨਾਂ ਚਮਕਾ ਰਿਹਾ ਪਰ ਫਿਰ ਵੀ ਕੋਈ ਸੁਣਵਾਈ ਨਹੀਂ ਹੈ ਜੇ ਗੱਲ ਕੀਤੀ ਜਾਵੇ ਪੂਰੀ ਉਮਰ ਹੀ ਜਿਹੜੀ ਆ ਉਹ ਖੇਡ ਨੂੰ ਦੇਤੀ ਪੂਰੀ ਉਮਰ ਆ ਜਿਹੜੀ ਉਹ ਪੰਜਾਬ ਨੂੰ ਰੋਸ਼ਨ ਕਰਨ 'ਤੇ ਦੇਤੀ ਪਰ ਫਿਰ ਵੀ ਮੁੱਲ ਨਹੀਂ ਮੁੜ ਰਿਹਾ ਕਿਵੇਂ ਦੇਖਦੇ ਹੋ ਉਸ ਚੀਜ਼ ਦੇਖੋ ਜੀ ਹਜੇ ਤੱਕ ਤਾਂ ਮੁੱਲ ਮੁੜਿਆ ਨਹੀਂ ਹੈ ਪਰ ਹੁਣ ਕੀ ਕਰੀਏ ਜੁੜੇ ਹੋਏ ਹਾਂ ਜੁੜੇ ਰਹਾਂਗੇ ਗੇਮ ਦੇ ਨਾਲ ਹੀ ਕਿਉਂਕਿ ਇਹ ਮੇਰਾ ਇੱਕ ਸ਼ੌਂਕ ਆ ਸ਼ੁਰੂ ਤੋਂ ਹੀ ਮਤਲਬ ਮੈਂ ਗੇਮ ਵੱਲ ਰਿਹਾ ਅਤੇ ਗੇਮ ਵੱਲ ਹੀ ਰਹਿਣਾ ਮੇਰਾ ਬੇਟਾ ਵੀ ਉਹ ਵੀ ਗੇਮ ਕਰ ਰਿਹਾ ਉਹ ਵੀ ਵੇਟ ਲਿਫਟਿੰਗ ਦੇ ਵਿੱਚ ਕਰ ਰਿਹਾ ਵਾ ਮੈਂ ਨੌਰਥ ਇੰਡੀਆ ਦੇ ਵਿੱਚ ਵੀ ਮੇਰਾ ਗੋਲਡ ਆ ਅਤੇ ਮਤਲਬ ਮੇਰੀ ਸਿਲੈਕਸ਼ਨ ਦੁਬਈ ਲਈ ਵੀ ਹੋਈ ਵੇਟ ਲਿਫਟਿੰਗ ਦੇ ਵਿੱਚ ਉਦੋਂ ਕਰੋਨਾ ਆ ਗਿਆ ਪਰ ਰੀਜ਼ਨ ਮੇਰੀਆਂ ਇੰਨੀਆਂ ਨੈਸ਼ਨਲ ਲਈ ਸਿਲੈਕਸ਼ਨ ਹੋ ਗਈਆਂ ਕਲਕੱਤੇ ਲਈ ਹੋ ਗਈ ਬੰਗਲੌਰ ਲਈ ਹੋ ਗਈ ਹੋਰ ਕਈ ਨੇ ਮਤਲਬ ਉਹਦੇ ਲਈ ਹੋ ਗਈ ਪਰ ਰੀਜ਼ਨ ਕੀ ਆ ਮੈਂ ਆਪਣੇ ਕੋਲੋਂ ਕਿੰਨਾ ਕੁ ਪੈਸਾ ਲਾ ਕੇ ਨੈਸ਼ਨਲ ਖੇਡਾਂ ਅਤੇ ਗੱਲ ਉਹੀ ਆ ਕਿ ਮੁੱਕ ਜਾਂਦੀ ਆ ਪਰ ਫਿਰ ਵੀ ਮੈਂ ਨੈਸ਼ਨਲ ਪਿੱਛੇ ਖੇਡ ਕੇ ਆਇਆ ਸੀ ਹਾਈ ਜੰਪ ਦੇ ਵਿੱਚੋਂ ਮੈਂ ਮਤਲਬ ਉਹਦੇ ਵਿੱਚ ਮੇਰੀ ਤੀਜੀ ਪਲੇਸ ਸੀਗੀ ਪਹਿਲੇ 'ਤੇ ਕੇਰਲਾ ਦੂਜੇ 'ਤੇ ਤੈਲੰਗਾਨਾ ਤੀਜੇ 'ਤੇ ਪੰਜਾਬ ਜਦੋਂ ਮੈਂ ਫਾਰਮ ਭਰਿਆ ਤਾਂ ਮੈਨੂੰ ਕਹਿੰਦੇ ਯਾਰ ਤੂੰ ਸ਼ੋਟ ਪੁੱਟ ਦੇ ਵਿੱਚ ਤਾਂ ਸਿਲੈਕਟ ਹੋਇਆ ਡਿਸਕਸ 'ਚ ਹੋ ਗਿਆ ਅਤੇ ਹਾਈ ਜੰਪ ਤਾਂ ਸਿਲੈਕਟ ਤਾਂ ਹੋ ਗਿਆ ਪਰ ਤੇਰਾ ਹਾਈ ਜੰਪ ਬਣਦਾ ਨਹੀਂ ਕੋਂਬੀਨੇਸ਼ਨ ਨਹੀਂ ਬਣਦਾ ਮੈਂ ਸਰ ਕੋਂਬੀਨੇਸ਼ਨ ਨੂੰ ਛੱਡੋ ਜੰਪ ਮੈਂ ਲਾ ਦੇਣਾ ਕਿਉਂਕਿ ਮੈਨੂੰ ਆਪਣੇ ਆਪ 'ਤੇ ਕੌਨਫੀਡੈਂਸ ਹੈ ਅਤੇ ਜਦੋਂ ਮੈਂ ਇੱਥੇ ਗਿਆ ਬਨਾਰਸ ਦੇ ਵਿੱਚ ਸਾਡਾ 9:30 ਰਾਤ ਨੂੰ ਹਾਈ ਜੰਪ ਦਾ ਕੰਪੀਟੀਸ਼ਨ ਹੋਇਆ ਤਾਂ ਮੈਨੂੰ ਸਾਰੀਆਂ ਸਟੇਟਾਂ ਦੇਖਦੇ ਸੀ ਵੀ ਯਾਰ ਇਹ ਤਾਂ ਭਲਵਾਨ ਜਿਹਾ ਲੱਗਦਾ ਦੇਖਣ ਨੂੰ ਵੇਟ ਲਿਫਟਰ ਆ ਕਿਉਂਕਿ ਵੇਟ ਲਿਫਟਰ ਹੈਗੇ ਬੋਡੀ ਸਟਰਕਚਰ ਹੀ ਇੱਦਾਂ ਦਾ ਅਤੇ ਉਹ ਕਹਿੰਦੇ ਨਹੀਂ ਸੀ ਦੇਖ ਕੇ ਵੀ ਇਹ ਜੰਪ ਲਾਊਗਾ ਅਤੇ ਪਹਿਲੇ ਰਾਊਂਡ 'ਚ 17 ਬਾਹਰ ਹੋ ਗਏ ਹੌਲੀ ਹੌਲੀ ਕਰਦੇ ਕਰਦੇ ਜਿਹੜੇ ਪ੍ਰੋਫੈਸ਼ਨਲ ਜੰਪਰ ਸੀ ਉਹ ਮੇਰੇ ਕੋਲ ਸਿਰਫ ਅੱਧੇ ਇੰਚ 'ਤੇ ਜਿੱਤੇ ਆ ਗੱਲ ਕੀਤੀ ਜਾਵੇ ਤਾਂ ਸਾਰੀਆਂ ਖੇਡਾਂ ਦੀ ਹੋ ਗਈ ਤੁਹਾਡਾ ਜਿਹੜਾ ਮੇਨ ਟੈਲੈਂਟ ਆ ਜਿਸ ਦੇ ਨਾਮ ਤੋਂ ਤੁਸੀਂ ਜਾਣੇ ਜਾਂਦੇ ਹੋ ਉਹਦੇ ਪਿੱਛੇ ਦਾ ਕੀ ਰਾਜ ਆ ਇੱਕ ਉਂਗਲ ਦੇ ਨਾਲ ਵੇਟ ਚੱਕਣ ਅਤੇ ਮੈਂ ਮਤਲਬ ਵੇਟ ਲਿਫਟਿੰਗ 'ਚ ਵੀ ਲੈ ਕੇ ਆਇਆ ਬਨਾਰਸ ਦੇ ਵਿੱਚ ਜਦੋਂ ਗਿਆ ਉੱਥੇ ਮੈਨੂੰ ਮਹਾਂਮਾਨਵ ਦਾ ਨਾਂ ਦਿੱਤਾ ਉਹਨਾਂ ਨੇ ਅਤੇ ਪੰਜਾਬ ਦੀ ਵੀ ਜਦੋਂ ਮਹਾਂਮਾਨਵ ਦਾ ਉੱਥੇ ਮੈਂ ਜਾ ਕੇ ਲੂਸਮੈਂਟ ਕਰਾ ਤੀ ਵੀ ਮੈਂ ਇੱਕ ਉਂਗਲ ਦੇ ਨਾਲ ਕੁਇੰਟਲ ਭਾਰ ਚੱਕ ਦਿੰਦਾ ਅਤੇ ਫਿਰ ਮੇਰੀ ਉੱਥੇ ਇੰਟਰਵਿਊ ਹੋਈ ਉੱਥੇ ਨੇ ਚੈਨਲ ਨੇ ਉਹ ਕਹਿੰਦੇ ਵੀ ਇੱਕ ਪੰਜਾਬ ਸੇ ਇੱਕ ਮਹਾਂਮਾਨਵ ਆਇਆ ਹੈ ਜੋ ਇੱਕ ਉਂਗਲੀ ਸੇ ਇੱਕ ਕੁਇੰਟਲ ਵੇਟ ਉਠਾਤਾ ਹੈ ਸੂਰ ਵੀਰੋਂ ਬਹਾਦਰੋਂ ਕੀ ਧਰਤੀ ਸੇ ਪੰਜਾਬ ਸੇ ਮਹਾਂਮਾਨਵ ਉੱਥੇ ਮੈਨੂੰ ਮਹਾਂਮਾਨਵ ਦਾ ਨਾਂ ਦਿੱਤਾ ਗਿਆ ਅਤੇ ਮਤਲਬ ਪੰਜਾਬ ਦਾ ਨਾਂ ਤਾਂ ਰੋਸ਼ਨ ਕਰ ਹੀ ਰਹੇ ਹਾਂ ਹੋਰ ਵੀ ਕਰਾਂਗੇ ਪੂਰੇ ਵਰਲਡ ਦੇ ਵਿੱਚ ਇੰਡੀਆ ਦਾ ਨਾਂ ਚਮਕਾਉਣਾ ਸੀ ਇਹ ਮੇਰੀ ਜਾਣੀ ਦੀ ਇੱਕ ਮਨ ਦਾ ਸ਼ੌਂਕ ਆ ਮੇਰਾ ਉਸ ਵਾਸਤੇ ਸਟਰਗਲ ਕਰਨਾ ਵੀ ਮੈਂ ਵਰਲਡ ਰਿਕਾਰਡ ਤੋੜਨਾ ਹੀ ਤੋੜਨਾ ਇੱਕ ਕੁਇੰਟਲ 29 ਕਿਲੋ 500 ਗ੍ਰਾਮ ਦਾ ਵਰਲਡ ਰਿਕਾਰਡ ਆ UK ਦੇ ਨਾਂ 'ਤੇ ਅਤੇ ਉਦੋਂ ਬਾਅਦ 'ਚ ਇੱਕ ਬੰਦਾ ਹੋਰ ਆ ਉਹਨੇ 123 ਚੱਕਿਆ ਹੋਇਆ ਇੱਕ ਕੁਇੰਟਲ 23 ਕਿਲੋ ਅਤੇ ਮੈਂ 1:10 'ਤੇ ਪਹੁੰਚ ਗਿਆ ਅਤੇ ਇਸ ਟਾਈਮ ਮੈਂ 3rd number 'ਤੇ ਹਾਂ ਅਤੇ ਮਾਲਕ ਅੱਗੇ ਹੀ ਦੁਆ ਕਰਦੇ ਹਾਂ ਪ੍ਰੈਕਟਿਸ ਮੈਂ ਜਾਰੀ ਆ ਵੀ ਕਿਸੇ ਦਿਨ ਤਾਂ ਵਰਲਡ ਰਿਕਾਰਡ ਤੋੜੂੰਗਾ ਇੱਕ ਮੇਰਾ ਇਹ ਟੀਚਾ ਅਤੇ ਦੂਸਰਾ ਪੰਜਾਬ ਵਾਸਤੇ ਇੰਡੀਆ ਵਾਸਤੇ ਮੈਂ ਆਪਣੇ ਸ਼ੋਟ ਪੁੱਟ ਦੇ ਵਿੱਚੋਂ ਅਤੇ ਡਿਸਕਸ ਵਿੱਚੋਂ ਗੋਲਡ ਜਿੱਤ ਕੇ ਲੈ ਕੇ ਆਉਂ ਭਾਜੀ ਇਹ ਸ਼ੁਰੂਆਤ ਕਿਵੇਂ ਹੋਈ ਸੀ ਕਿ ਉਂਗਲ ਦੇ ਨਾਲ ਹੀ ਵੇਟ ਚੱਕਣਾ ਕਿਉਂਕਿ ਲੋਕ ਚੱਕਦੇ ਆ ਦੋਨੇ ਹੱਥਾਂ ਦੇ ਨਾਲ ਚੱਕਦੇ ਆ ਜਾਂ ਇੱਕ ਹੱਥ ਨਾਲ ਵੱਧ ਤੋਂ ਵੱਧ ਇਹ ਉਂਗਲ ਦੇ ਨਾਲ ਕਿਵੇਂ ਵੇਟ ਚੱਕਣਾ ਸ਼ੁਰੂ ਕੀਤਾ ਮੈਂ ਜੀ ਮਤਲਬ ਯੂਟਿਊਬ 'ਤੇ ਕਿਤੇ ਦੇਖ ਰਿਹਾ ਸੀ ਉੱਥੇ ਨਾ ਗੋਰਾ ਇੱਕ ਉਂਗਲੀ ਦੇ ਨਾਲ ਵੇਟ ਚੱਕ ਕੇ ਦਿਖਾ ਰਿਹਾ ਸੀ ਅਤੇ ਮੈਂ ਦੇਖਿਆ ਬੜੇ ਗੌਰ ਦੇ ਨਾਲ ਯਾਰ ਇੱਕ ਉਂਗਲੀ ਦੇ ਨਾਲ ਵੇਟ ਮੈਂ ਵੀ ਥੋੜ੍ਹਾ ਜਿਹਾ ਘਬਰਾ ਕੇ ਗਿਆ ਵੀ ਯਾਰ ਇੱਦਾਂ ਕਿਵੇਂ ਹੋ ਸਕਦਾ ਫਿਰ ਮੈਂ ਕਿਹਾ ਯਾਰ ਜੇ ਗੋਰਾ ਵਾ ਜਿਹੜਾ ਇਹ ਕਰ ਸਕਦਾ ਤਾਂ ਪੰਜਾਬੀ ਵੀ ਕਿਸੇ ਤੋਂ ਘੱਟ ਨਹੀਂ ਮੈਂ ਵੀ ਉੱਧਰ ਨੇ ਮਨ ਦੇ ਵਿੱਚ ਠਾਣ ਲਈ ਤਾਂ ਮੈਂ ਵੀ ਚੱਕਣਾ ਅਤੇ ਆ ਕੇ ਮੈਂ ਘਰ ਆ ਕੇ ਵੀ ਆਹ ਸ਼ੁਰੂ ਕਰ ਦਿੱਤਾ ਅਤੇ ਪਹਿਲੇ ਦਿਨ ਮੈਂ 43 ਕਿਲੋ ਚੱਕਿਆ ਅਤੇ ਬੜਾ ਔਖਾ ਸੀ ਹੌਲੀ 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 ਮਤਲਬ ਮਿਹਨਤ ਜਾਰੀ ਰੱਖੀ ਇੱਕ ਵਾਰੀ ਇੱਦਾਂ ਹੋਇਆ ਵੀ ਮਤਲਬ ਮੈਂ 1 ਕੁਇੰਟਲ 10 ਕਿਲੋ ਵੇਟ ਮੈਂ ਪਾ ਲਿਆ ਰਾੜ ਦੇ ਵਿੱਚ
ਤੇ ਉਹ ਥੱਲੇ ਜਣਦੀ ਜਦ ਉੱਤੇ ਖੜ ਗਏ ਮੈਟ ਤੇ ਮੈਂ 20 ਟਰਾਈਆਂ ਕਰ ਲਈਆਂ ਮੇਰੀ ਉਂਗਲੀ ਦੇ ਵਿੱਚ ਫ੍ਰੈਕਚਰ ਵੀ ਹੋ ਗਿਆ ਤੇ ਮੈਂ ਕਿਹਾ ਯਾਰ ਮੈਂ ਵੇਟ ਤਾਂ ਚੱਕੀ ਜਾਣਾ ਹਿੱਲਦਾ ਪਰ ਚੱਕ ਕਿਉਂ ਨਹੀਂ ਹੁੰਦਾ ਉਹ ਗਲਤੀ ਸਾਡੀ ਵੀ ਸੀਗੀ ਰੀਜ਼ਨ ਕਿ ਉਹ ਕਿੱਲੀ ਜਿਹੜੀ ਸੀ ਉਹ ਥੱਲੇ ਮੈਟ 'ਚ ਫਸ ਗਈ ਉੱਤੇ ਮੈਂ ਖੜਾ ਚੱਕ ਤਾਂ ਹੋਣਾ ਹੀ ਨਹੀਂ ਸੀ ਸੋ ਜੋ ਰੰਨੇ ਵਾਲਾ ਹੀ ਗਿਆ ਨਾ ਇਹ ਅੱਜ ਤੋਂ ਤਕਰੀਬਨ 1.5 ਸਾਲ ਪਹਿਲਾਂ ਮੈਂ 1 ਕੁਇੰਟਲ 10 ਕਿਲੋ ਚੱਕ ਦਿੱਤਾ ਸੀ ਤੇ ਉਹ ਹੁਣ ਮਤਲਬ ਅਭਿਆਸ ਕਰਦੇ ਕਰ ਸਾਲ ਲੱਗੇ ਸੀ 1 ਕੁਇੰਟਲ 10 ਕਿਲੋ ਚੱਕਣ ਦੇ ਵਿੱਚ ਇਹਦੇ ਲਈ ਮੇਰੇ 4 ਸਾਲ ਲੱਗੇ ਜੀ ਮੈਂ 10 ਕਿਲੋ ਤੋਂ ਸਟਾਰਟ ਕੀਤਾ ਸੀ ਇਹਦੇ ਵਿੱਚ ਜਣ ਦੀ ਮੇਰੇ ਨਾਲ ਅਮਰੀਕ ਸਿੰਘ ਆ ਉਹਨਾਂ ਨੇ ਮੇਰੀ ਬੜੀ ਸਪੋਰਟ ਕੀਤੀ ਆ ਮੈਨੂੰ ਬੱਲੀ ਹੱਲਾ ਸਰੀ ਇੱਕ ਕਿਸੇ ਨੂੰ ਮੋਟੀਵੇਟ ਕਰਨਾ ਹੱਲਾ ਸਰੀ ਦੇਣਾ ਬਹੁਤ ਵੱਡੀ ਗੱਲ ਅਮਰੀਕ ਸਿੰਘ ਹੋ ਗਏ ਆਪਣਾ ਸਾਡੇ ਵਿਜੇ ਕੁਮਾਰ ਭਾਅ ਜੀ ਨੇ ਗਏ ਸਾਡੇ ਮੈਨੂੰ ਘਰਦਿਆਂ ਦੀ ਬੜੀ ਸਪੋਰਟ ਆ ਬੇਟੇ ਦੀ ਸਪੋਰਟ ਆ ਬੇਟੀ ਮੇਰੀ ਸਪੋਰਟ ਉਹ ਕਰਦੀ ਆ ਅਤੇ ਆਪਣੇ ਸਾਡੇ ਘੁਆੜੇ ਤੋਂ ਨੇ ਗਏ ਮੇਰੀ ਭੈਣ ਜੀ ਆ ਉਹ ਕਰਮਜੀਤ ਕੌਰ ਉਹ ਵੀ ਜਦੋਂ ਅਸੀਂ ਜਿੱਤ ਕੇ ਆਉਂਦੇ ਹਾਂ ਸਾਨੂੰ ਬੜਾ ਧੰਨਵਾਦ ਸਾਡਾ ਕਰਦੇ ਨੇ ਜਿਸ ਨਾਲ ਹੌਸਲਾ ਬੜਾ ਬਣਦਾ ਹਾਂਜੀ ਸ਼ੁਰੂ 'ਚ ਚੱਕਦੇ ਸੀ ਜਾਂ ਹੁਣ ਜਿਵੇਂ ਤੁਸੀਂ ਗੱਲ ਕੀਤੀ ਕਿ 1 ਕੁਇੰਟਲ 10 ਕਿਲੋ ਚੱਕ ਦਿੰਦੇ ਹਾਂਗੇ ਤਾਂ ਫਿਰ ਉਂਗਲ 'ਚ ਕੋਈ ਪ੍ਰੋਬਲਮ ਨਹੀਂ ਹੁੰਦੀ ਉਹਦੇ ਨਾਲ ਕੋਈ ਪੇਨ ਨਹੀਂ ਹੁੰਦਾ ਜਾਂ ਕੁਛ ਵੀ ਕੋਈ ਇਸ਼ੂ ਆਉਂਦਾ ਹੈਲਥ ਇਸ਼ੂ ਨਹੀਂ ਦੇਖੋ ਮਤਲਬ ਸਾਡਾ ਅਭਿਆਸ ਹੀ ਇੰਨਾ ਹੋ ਗਿਆ ਵੈਸੇ ਚੱਕਣਾ ਕੋਈ ਮਤਲਬ ਬਹੁਤ ਵੱਡੀ ਗੱਲ ਆ ਕਿਉਂਕਿ ਇੰਨਾ ਵੇਟ ਜਦੋਂ ਕੋਈ ਚੱਕਦਾ ਜਦੋਂ ਮੈਂ ਕਿਤੇ ਇੱਕ ਵਾਰੀ ਲੂਸਮੈਂਟ ਕਰਵਾਈ ਵੀ ਮੈਂ ਕਿਲਾ ਰੈਪਰ ਦੇ ਵਿੱਚ ਮੈਂ 1 ਕੁਇੰਟਲ ਵੇਟ 1 ਉਂਗਲੀ ਨਾਲ ਚੱਕਣਾ ਉਹ ਮੈਨੂੰ ਜਿਹੜੇ ਕੁਇੰਟਰੀ ਕਰਦਾ ਸੀ ਕਹਿੰਦਾ ਯਾਰ ਮੈਂ ਕਿਤੇ ਗਲਤ ਲੂਸਮੈਂਟ ਤਾਂ ਨਹੀਂ ਕਰ ਦਿੱਤੀ ਵੀ ਇੰਨਾ ਵੇਟ ਤਾਂ ਜਿਹੜਾ ਜੱਫਾ ਪਾ ਕੇ ਜਾਂ 2 ਹੱਥਾਂ ਨਾਲ ਚੱਕਦੇ ਨੇ ਵੀ ਤੂੰ ਕਹਿ ਰਿਹਾ ਵੀ ਉਂਗਲੇ ਮੈਂ ਕਿਹਾ ਸਰ ਚੱਕਣਾ ਤਾਂ ਉਂਗਲੀ ਨਾਲ ਹੀ ਆ ਜਦੋਂ ਮੈਂ ਉਂਗਲੀ ਨਾਲ ਚੱਕਿਆ ਤਾਂ ਉਹਨਾਂ ਮੈਨੂੰ 5000 ਰੁਪਇਆ ਇਨਾਮ ਦਿੱਤਾ ਦੂਜੀ ਵਾਰੀ ਕਿਲਾ ਰੈਪਰ ਹੋਈ ਉਹਨਾਂ ਨੇ ਵੀ 5000 ਦਿੱਤਾ ਫਿਰ ਮੈਂ ਆਪਣੇ ਪਿੰਡ ਗਿਆ ਉਹਨਾਂ ਨੇ ਮੈਨੂੰ 10000 ਰੁਪਇਆ ਦਿੱਤਾ ਉੱਥੇ ਮੈਂ 1 ਕੁਇੰਟਲ 7 ਕਿਲੋ ਚੱਕਿਆ ਸੀ ਭਾਅ ਜੀ 5ਵੀਂ ਕਲਾਸ ਤੋਂ ਸ਼ੁਰੂ ਕੀਤਾ ਸੀ ਅੱਜ 51 ਸਾਲ ਉਮਰ ਹੋ ਚੁੱਕੀ ਹੈ ਕੋਈ ਅਜਿਹਾ ਇੰਸੀਡੈਂਟ ਰਿਹਾ ਹੋਵੇ ਜ਼ਿੰਦਗੀ ਦਾ ਵੀ ਜਾਂ ਕਦੇ ਅਸਫਲ ਹੋਏ ਹੋਵੋ ਕੋਈ ਮਿਹਨਤ ਕੀਤੀ ਹੋਵੇ ਉੱਥੋਂ ਹਾਰ ਮਿਲੀ ਹੋਵੇ ਜਾਂ ਕੋਈ ਅਜਿਹਾ ਇੰਸੀਡੈਂਟ ਜਿਹੜਾ ਅੱਜ ਤੱਕ ਯਾਦ ਹੋਵੇ ਤੁਹਾਡੇ ਲੋਕ ਤੁਹਾਨੂੰ ਦੇਖ ਕੇ ਹੈਰਾਨ ਹੋਏ ਹੋ ਹਾਂ ਇੰਸੀਡੈਂਟ ਇਹ ਸਮਝ ਸਕਦੇ ਹਾਂ ਵੀ ਇੱਕ ਵਾਰੀ ਮੈਂ ਰੇਲਵੇ ਦੀ ਟਿਕਟ ਕਲੈਕਟਰ ਸਪੋਰਟਸ ਦੀ ਭਰਤੀ ਹੋਣੀ ਸੀ ਉੱਥੇ ਮਤਲਬ ਮੇਰਾ ਜਿਹੜਾ ਕੋਚ ਸੀਗਾ ਸੁਖਵਿੰਦਰ ਸਿੰਘ ਉਸਨੂੰ ਡੀਜ਼ਲ ਦੇ ਨਾਲ ਨਾਲ ਜਾਣਦੇ ਸੀ ਬੜਾ ਤਕੜਾ ਅਥਲੀਟ ਸੀ ਉਹ ਮੈਨੂੰ ਰੇਲਵੇ ਦੀ ਭਰਤੀ ਵਾਸਤੇ ਦਿੱਲੀ ਭੇਜ ਦਿੱਤਾ ਅਤੇ ਮੈਂ ਆਪਣੀ ਮੰਮੀ ਦੀਆਂ ਵਾਲੀਆਂ ਗਿਰਵੀ ਰੱਖ ਕੇ ਉਦੋਂ ਉੱਥੇ ਪਹੁੰਚਿਆ ਅਤੇ ਪਹਿਲਾਂ ਹਾਲਤ ਜਿਹੜੀ ਕਾਫੀ ਆਰਥਿਕ ਹਾਲਤ ਡਾਊਨ ਸੀ ਪਰ ਹੁਣ ਮਾਲਕ ਦੀ ਕਿਰਪਾ ਅਤੇ ਕੋਈ ਹੁਣ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈ ਪਹਿਲਾਂ ਦੀ ਅੱਜ ਤੋਂ 30 ਸਾਲ ਪਹਿਲਾਂ ਦੀ ਗੱਲ ਮੈਂ ਦੱਸਦਾ ਅਤੇ ਜਦੋਂ ਮੈਂ ਉੱਥੇ ਸਾਰੇ ਈਵੈਂਟ ਜਿੰਨੇ ਵੀ ਹਾਈ ਜੰਪ ਲੌਂਗ ਜੰਪ ਜਾਂ ਰੇਸ ਜੋ ਵੀ ਕਰਨਾ ਸੀ ਸਾਰਾ ਉਹ ਮੈਂ ਓਕੇ ਕਰ ਦਿੱਤਾ ਸਾਰਾ ਕਲੀਅਰ ਕਰਤਾ ਅਤੇ ਤਕੜਾ ਵੀ ਬੜਾ ਸੀ ਅਤੇ 1600 ਮੀਟਰ ਰੇਸ ਵੀ ਬੜੀ ਆ ਟਾਈਮ 'ਤੇ ਲਿਆਤੀ ਮੈਂ ਅਤੇ ਮੈਨੂੰ ਉੱਥੇ ਦੇ ਨਾਲ ਦੇ ਸਟੂਡੈਂਟ ਕਹਿਣ ਵੀ ਇਹ ਤਾਂ ਵੀ ਕਲੀਅਰ ਹੀ ਆ ਇਹ ਤਾਂ ਪੱਕਾ ਹੋ ਗਿਆ ਅਤੇ ਅਫਸਰ ਵੀ ਦੇਖਦੇ ਸੀ ਮੈਨੂੰ ਵੀ ਬਹੁਤ ਤਕੜਾ ਪਲੇਅਰ ਹੈਗਾ ਅਤੇ ਕਿਉਂਕਿ ਸਾਨੂੰ ਆਪਣੇ ਮਾਣ ਹੁੰਦਾ ਪ੍ਰੈਕਟਿਸ 'ਤੇ ਮੇਰੀ ਪ੍ਰੈਕਟਿਸ ਕੀਤੀ ਹੋਈ ਸੀ ਜਦੋਂ ਦੂਜੇ ਦਿਨ ਮੈਂ ਗਿਆ ਵੀ ਮੇਰਾ ਵੀ ਵਿਸ਼ਵਾਸ ਸੀ ਵੀ ਮੈਂ ਸਾਹਿਤ ਭਰਤੀ ਹੋ ਗਿਆ ਪਰ ਮੈਨੂੰ ਇੱਕ ਟੈਂਟ ਦੇ ਵਿੱਚ ਉੱਥੇ ਬੁਲਾਇਆ ਗਿਆ ਜਦੋਂ ਬੁਲਾਇਆ ਗਿਆ ਕਹਿੰਦੇ ਸਿਰਫ ਇਹ ਇੱਕ ਦਿਖਾਵਾ 2 ਲੱਖ ਰੁਪਇਆ ਲੱਗਣਾ ਤਾਂ ਤੈਨੂੰ ਭਰਤੀ ਕਰ ਲਾਂਗੇ ਅਤੇ ਨਹੀਂ ਅਤੇ ਜਦੋਂ ਉਹਨਾਂ ਨੇ 2 ਲੱਖ ਕੀਤਾ ਤਾਂ ਮੈਂ ਉੱਥੋਂ ਮਤਲਬ ਇੱਕ ਰੋਣਾ ਹੀ ਨਿਕਲ ਗਿਆ ਵੀ ਮੈਂ ਕਿਹਾ ਵੀ ਅੱਜ ਤੋਂ ਬਾਅਦ ਮੈਂ ਫਾਰਮ ਨਹੀਂ ਭਰਨਾ ਫਿਰ ਮੁੜ ਕੇ ਮੈਂ ਫਾਰਮ ਭਰਿਆ ਹੀ ਨਹੀਂ ਪੂਰੀ ਉਮਰ ਲੰਘ ਗਈ ਭਾਅ ਜੀ ਇੱਕ ਗੱਲ ਹੋਰ ਹੈ ਕਿ ਪੂਰੀ ਉਮਰ ਜਿਹੜੀ ਆ ਗੇਮ ਨੂੰ ਦੇ ਦਿੱਤੀ ਸਰਕਾਰ ਵੱਲੋਂ ਕੋਈ ਸਹੂਲਤ ਮਿਲੀ ਤੁਹਾਨੂੰ ਫਿਲਹਾਲ ਕੋਈ ਸਹੂਲਤ ਨਹੀਂ ਜੀ ਆਉਂਦੇ ਨੇ ਮਤਲਬ MLA ਨੇ ਵੀ ਸਨਮਾਨਿਤ ਕੀਤਾ MP ਨੇ ਵੀ ਸਨਮਾਨਿਤ ਕੀਤਾ ਵਾ ਲੋਕਾਂ ਦੇ ਸਾਹਮਣੇ ਵਾਹਵਾ ਕਰ ਜਾਂਦੇ ਨੇ ਮੀਡੀਆ ਦੇ ਸਾਹਮਣੇ ਵੀ ਕਰ ਜਾਂਦੇ ਨੇ ਪਰ ਅੱਜ ਤੱਕ ਕਿਸੇ ਨੇ ਕੁਛ ਨਹੀਂ ਦਿੱਤਾ ਐਵੇਂ ਮੈਂ ਕਹਿ ਦੇਵਾਂ ਕਿਸੇ ਕਰਨੀਓਂ ਕੋਈ ਮਦਦ ਨਹੀਂ ਹੈ ਕਹਿ ਜਾਂਦੇ ਨੇਗੇ ਤਾਂ ਕੋਈ ਮਦਦ ਨਹੀਂ ਕਰਦਾ ਪਰ ਮੈਂ ਹੁਣ ਆਸ ਵੀ ਛੱਡ ਦਿੱਤੀ ਹੁਣ ਮੈਂ ਆਪਣੀ ਬੁਲਸ ਸਪੋਰਟਸ ਅਕੈਡਮੀ ਜਿਹੜੀ ਆ ਉਹ ਸ਼ੁਰੂ ਕਰ ਰਿਹਾ ਵਾਂ ਇਸ ਟਾਈਮ 1 ਜੂਨ ਤੋਂ ਮੈਂ ਸ਼ੁਰੂ ਕਰ ਰਿਹਾ ਕਿਉਂਕਿ ਰੋਟੀ ਤਾਂ ਖਾਣੀ ਆ ਉਹਦੇ ਵਿੱਚ ਮੈਂ ਬੱਚਿਆਂ ਨੂੰ ਟੈਲੈਂਟ ਜਿਹੜਾ ਵਾ ਇੱਕ ਟੈਲੈਂਟ ਵੀ ਦੇਣਾ ਅਤੇ ਇੱਕ ਗੇਮ ਵੀ ਹੈ ਜਿਹੜੀ ਨਸ਼ਿਆਂ ਤੋਂ ਪਰੇ ਕਰਕੇ ਬੱਚੇ ਨੂੰ ਗੇਮ ਵੱਲ ਸ਼ੁਰੂ ਕਰਨਾ ਤਾਂ ਕਿ ਜਿਹੜੇ ਸਾਡੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਦਰਿਆ ਵਗ ਰਿਹਾ ਉਹ ਦਰਿਆ ਨੂੰ ਮੈਂ ਬੰਦ ਕਰਨਾ ਮੇਰੀ ਪੂਰੀ ਜੱਦੋਜਹਿਦ ਆ ਮੈਂ ਵੈਸ਼ਨੂੰ ਹਾਂ ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਮੋਟੀਵੇਟ ਕਰਕੇ ਨਸ਼ਿਆਂ ਤੋਂ ਰਹਿਤ ਕਰਕੇ ਮੈਂ ਇੱਕ ਨਵੇਂ ਪੰਜਾਬ ਦੀ ਸਿਰਜਣਾ ਕਰਨਾ ਚਾਹੁੰਦਾ ਵੀ ਸਾਡਾ ਪੰਜਾਬ ਕਿਸੇ ਟਾਈਮ ਇੰਨਾ ਕੁ ਤਕੜਾ ਸੀ ਖੇਡ ਦੇ ਵਿੱਚ ਆਪਾਂ ਅੱਜ ਕੱਲ੍ਹ ਹਰਿਆਣੇ ਨੂੰ ਕਹਿੰਦੇ ਹਾਂ ਬੜਾ ਦੁੱਖ ਲੱਗਦਾ ਅੱਜ ਹਰਿਆਣਾ ਅੱਗੇ ਆ ਕਿਉਂਕਿ ਉੱਥੇ ਦੀਆਂ ਸਰਕਾਰਾਂ ਸਪੋਰਟ ਕਰਦੀਆਂ ਨੇ ਸਾਡੇ ਨਾਲ ਦੇ ਜਿਹੜੀ ਜਿੱਤਦੇ ਨੇ ਮੈਡਲ ਉਹ ਵੀ ਜਿੱਤਦੇ ਨੇ ਮੈਡਲ ਅਸੀਂ ਵੀ ਜਿੱਤਦੇ ਹਾਂ ਉਹਨਾਂ ਨੂੰ ਪੈਸੇ ਦਿੱਤੇ ਜਾਂਦੇ ਨੇ 70,000 ਰੁਪਇਆ ਦਿੱਤਾ ਉਹਨੂੰ ਜਿਹੜਾ ਮੇਰੇ ਨਾਲ ਕੰਪੀਟੀਸ਼ਨ ਬਨਾਰਸ ਲੈ ਗਿਆ ਸਾਨੂੰ 70 ਰੁਪਈਏ ਵੀ ਨਹੀਂ ਦੀ ਕਿਸ਼ਤੇ ਅਸੀਂ ਦਿੱਤੇ ਫਿਰ ਆਪਣੀ ਸਪੋਰਟਸ ਕਿੱਥੇ ਅਸੀਂ ਕੀ ਆਸ ਕਰ ਸਕਦੇ ਹਾਂ ਵੀ ਸਾਡੀ ਸਪੋਰਟਸ ਅੱਗੇ ਜਾਊਗੀ ਹਰਿਆਣਾ ਕਿਉਂ ਅੱਗੇ ਆ ਕਿਉਂਕਿ ਉੱਥੇ ਦੀ ਸਰਕਾਰਾਂ ਨੇ ਜਿਹੜੀਆਂ
ਉਹ ਸਪੋਰਟਸ ਦੀ ਨੂੰ ਲਾਈਕ ਕਰਦੀਆਂ ਤੇ ਉਹਦੀ ਮਦਦ ਕਰਦੀਆਂ। ਭਾਜੀ ਅੰਤ ਵਿੱਚ ਆਖਰੀ ਕੁਐਸਚਨ ਆ ਤੁਹਾਨੂੰ ਕਿ ਜਿਵੇਂ ਕਿ ਤੁਸੀਂ ਗੱਲ ਕੀਤੀ ਕਿ ਨਸ਼ਿਆਂ ਤੋਂ ਰਹਿਤ ਬਣਾਉਣਾ, ਪਰ ਅੱਜ ਕੱਲ੍ਹ ਦੇਖਿਆ ਜਾਵੇ ਤਾਂ ਹਰ ਖੇਡ ਦੇ ਵਿੱਚ ਵੀ ਨਸ਼ੇ ਦੀ ਵਰਤੋਂ ਕੀਤੀ ਜਾਂਦੀ ਹੈ, ਸਟੀਰੋਇਡ ਦੀ ਵਰਤੋਂ ਕੀਤੀ ਜਾਂਦੀ ਹੈਗੀ, ਉਸ ਬਾਰੇ ਕੀ ਕਹੋਗੇ? ਦੇਖੋ ਜੀ, ਨਸ਼ੇ ਦੇ ਨਾਲ ਇੱਕ ਤਾਂ ਸਿਹਤ ਤਾਂ ਜਾਂਦੀ ਜਾਂਦੀ ਆ, ਜਿਸ ਦੇ ਨਾਲ ਧਨ ਦੀ ਬਰਬਾਦੀ ਵੀ ਆ, ਸਮੇਂ ਦੀ ਬਰਬਾਦੀ ਆ। ਅਸੀਂ ਇਹ ਕਹਾਂਗੇ ਬਈ ਇਹ ਮਾਲਕ ਇਹਨਾਂ ਬੱਚਿਆਂ ਅਤੇ ਜੋ ਨੌਜਵਾਨ ਪੀੜ੍ਹੀ ਨੇ ਜੋ ਜਲਦੀ ਕਾਮਯਾਬ ਹੋਣ ਦੀ ਖਾਤਰ ਜਾਂ ਆਪਣਾ ਨਾਂ ਕਮਾਉਣ ਦੀ ਖਾਤਰ ਕੁਛ ਵੀ ਨਸ਼ੇ ਕਰਦੇ ਨੇ, ਉਹਨਾਂ ਤੋਂ ਬਚੋ। ਉਹ ਲੌਂਗ ਟਾਈਮ ਨਹੀਂ ਚੱਲਣ ਵਾਲੇ, ਉਹ ਚੱਲ ਜਾਣਗੇ ਘੰਟਾ ਦੋ ਘੰਟੇ ਜਾਂ ਦੋ ਸਾਲ ਚੱਲ ਜਾਣਗੇ, ਪਰ ਲੰਬੇ ਸਮੇਂ ਨਹੀਂ ਚੱਲ ਸਕਦੇ। ਸਾਡੇ ਪਿਛਲੀਆਂ ਵੀਡੀਓ ਦੇਖ ਲਿਓ, ਅੱਜ ਤੋਂ 20 ਸਾਲ ਪਿੱਛੇ ਦੇਖ ਲਓ, ਮੈਂ ਉਦੋਂ ਵੀ ਇੱਦਾਂ ਦਾ ਹੀ ਸੀ, ਹੁਣ ਵੀ ਇੱਦਾਂ ਦਾ। ਮੇਰੇ ਦੋਸਤ ਕਹਿੰਦੇ ਯਾਰ ਰਾਜਪਾਲ ਖਾਂਦਾ ਕੀ ਹੈ ਤੂੰ? ਮੈਨੂੰ 25 ਸਾਲ ਹੋ ਗਏ ਜੀ ਮੈਂ ਛੋਲੇ ਖਾਂਦਾ, ਕਾਲੇ ਛੋਲੇ ਰਾਤ ਨੂੰ ਭਿਉਂ ਕੇ ਰੱਖ ਦੇਣੇ ਆ, ਦੂਜੇ ਦਿਨ ਮੈਂ ਉਸਨੂੰ ਪੁੰਗਰ ਨੇ ਰੱਖ ਦਿੰਦਾ, ਪੁੰਗਰ ਆ ਕੇ ਉਹਦੇ ਵਿੱਚ ਹਰੀ ਮੂੰਗੀ ਪਾ ਕੇ, ਉਹੀ ਮੇਰੀ ਮੇਨ ਡਾਈਟ ਆ। ਹਾਂਜੀ। ਭਾਅ ਜੀ ਹੁਣ ਜਿਹੜਾ ਭਾਰ ਸਾਡੇ ਸਾਹਮਣੇ ਉਹਨਾਂ ਨੇ ਇੱਕ ਕੁਇੰਟਲ ਤੋਂ ਉੱਤੇ ਉਂਗਲ ਦੇ ਨਾਲ ਚੱਕਿਆ, ਭਾਅ ਜੀ ਉਂਗਲ ਦਿਖਾ ਦਿਓ, ਉਂਗਲ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੋਈ? ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਜਿਹੜੀ ਸਾਫ਼ ਉਂਗਲ ਆ, ਕੋਈ ਪਰੇਸ਼ਾਨੀ ਨਹੀਂ ਹੋਈ, ਬਿਲਕੁਲ ਤੰਦਰੁਸਤ ਨੇ ਭਾਅ ਜੀ। ਭਾਅ ਜੀ ਹੁਣ ਕਿਵੇਂ ਲੱਗ ਰਿਹਾ? ਬਹੁਤ ਵਧੀਆ ਲੱਗ ਰਿਹਾ ਜੀ, ਕਿਉਂਕਿ ਆਪਣਾ ਤਾਂ ਅਭਿਆਸ ਹੀ ਇੰਨਾ ਕਾ, ਕੌਨਫੀਡੈਂਸ ਇੰਨਾ ਕਾ ਵੀ ਚੱਕ ਹੀ ਦੇਣਾ। ਭਾਅ ਜੀ ਅਸੀਂ ਤਾਂ ਦੇਖ ਕੇ ਤੁਹਾਨੂੰ ਹੈਰਾਨ ਹੀ ਹੋ ਗਏ ਕਿ ਇੱਕ ਬੜਾ ਵੱਖਰਾ ਜਿਹੜਾ ਤੁਸੀਂ ਟੈਲੈਂਟ ਰੱਖਿਆ ਹੋਇਆ ਸਿਰਫ ਇੱਕ ਉਂਗਲ ਨਾਲ, ਸਾਨੂੰ ਲੱਗਿਆ ਕਿਤੇ ਉਂਗਲ ਨੂੰ ਕੁਛ ਹੋਏਗਾ, ਉਂਗਲ ਨੂੰ ਵੀ ਕੁਛ ਨਹੀਂ। ਤੁਹਾਡੇ ਸਾਹਮਣੇ ਜੀ ਇਹ ਮਾਲਕ ਦੀ ਕਿਰਪਾ ਸਮਝੋ, ਬਾਕੀ ਪ੍ਰੈਕਟਿਸ ਬਹੁਤ ਵੱਡੀ ਆ। ਇਹ ਸਭ ਕੁਛ ਜੋ ਕੁਛ ਵੀ ਹੋ ਰਿਹਾ ਇਹ ਉਸ ਮਾਲਕ ਦੀ ਬਦੌਲਤ ਹੀ ਹੋ ਰਿਹਾ, ਮੇਰੀ ਔਕਾਤ ਨਹੀਂ ਵੀ ਮੈਂ ਚੱਕਦਾ, ਉਹ ਮਾਲਕ ਚੁਕਾਉਂਦਾ, ਬਾਕੀ ਮਿਹਨਤ ਮੇਰੀ ਆ, ਪ੍ਰੈਕਟਿਸ ਕਰ ਰਿਹਾ, ਮੇਰਾ ਤਾਂ ਸਿਰਫ ਨਾਮ ਆ, ਕਰ ਰਹੇ ਉਹ ਮਾਲਕ ਹੀ ਰਿਹਾ ਵਾ। ਮੇਰੀ ਅਮੈਰੀਕਾ ਗੋਲ ਟੈਨਟ ਲਈ ਵੀ ਸਿਲੈਕਸ਼ਨ ਹੋਈ, ਬ੍ਰਿਟਨ ਗੋਲ ਟੈਨਟ ਲਈ ਵੀ ਸਿਲੈਕਸ਼ਨ ਹੋਈ, ਆਸਟ੍ਰੇਲੀਆ ਲਈ ਵੀ ਹੋਈ। ਸਾਡੀ ਅਮੈਰੀਕਾ ਲਈ ਜਦੋਂ ਅਸੀਂ ਅੰਬੈਸੀ 'ਚ ਗਏ ਵੀਜ਼ਾ ਲਵਾਉਣ, ਸਾਨੂੰ ਉਹਨਾਂ ਨੇ ਇਸ ਕਰਕੇ ਮੋੜ ਦਿੱਤਾ, ਪਹਿਲਾਂ ਸਾਨੂੰ ਜਦੋਂ ਅਸੀਂ ਖੜ੍ਹੇ ਜਾ ਕੇ ਕਹਿੰਦੇ ਵੀ ਕੀ ਕਰਨ ਜਾਣਾ ਤੁਸੀਂ, ਮੈਂ ਕਿਹਾ ਜੀ ਅਮੈਰੀਕਾ ਨਿਊਯੋਰਕ ਜਾਣਾ ਸੀ, ਮੈਨੂੰ ਉੱਥੋਂ ਡੀਸੈਂਟ ਟਿਕਟ ਆਈ ਆ, ਸਿੰਗਲ ਫਿੰਗਰ ਦੇ ਨਾਲ ਨਾਲ ਮੈਂ ਇੱਕ ਕੁਇੰਟਲ ਪਲੱਸ ਵੇਟ ਚੱਕਣਾ। ਉਹ ਕਹਿੰਦੀ ਓ ਮਾਈ ਗੋਡ, ਡਰ ਗਈ ਇੰਟਰਵਿਊ ਵਾਲੀ ਜਦੋਂ ਖੁਦ ਹੀ ਡਰ ਗਿਆ ਦੇਖ ਕੇ। ਅਤੇ ਉਹ ਬਾਅਦ 'ਚ ਮੈਨੂੰ ਕਹਿੰਦੇ ਉਂਗਲੀ ਦਿਖਾਓ, ਜਦੋਂ ਮੈਂ ਉਂਗਲੀ ਦਿਖਾਈ ਅਤੇ ਉਦੋਂ ਬਾਅਦ ਦੇ ਵਿੱਚ ਕੀ ਹੋਇਆ ਤਾਂ ਉਹ ਅਸੀਂ ਸਾਡਾ ਵੀ ਉਹਨਾਂ ਨੇ ਪਾਸਪੋਰਟ ਫੜ ਲਿਆ, ਜਦੋਂ ਫੜ ਲਿਆ ਸਾਨੂੰ ਵੀ ਹੋ ਗਿਆ ਵੀ ਸ਼ਾਇਦ ਸਾਡਾ ਵੀਜ਼ਾ ਲੱਗ ਗਿਆ। ਦੋ ਕੁ ਮਿੰਟ ਬਾਅਦ 'ਚ ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਹੈ, ਸਾਨੂੰ ਵਾਪਸ ਕਰ ਦਿੱਤਾ, ਕਹਿੰਦੇ ਨੋ ਨੋ। ਮੈਂ ਕਿਹਾ ਮੈਡਮ ਰੀਜ਼ਨ, ਕੋਈ ਰੀਜ਼ਨ ਨਹੀਂ ਦੱਸਿਆ ਸਾਨੂੰ, ਇੱਕ ਲੈਟਰ ਜਿਹਾ ਫੜਾ ਤਾ, ਕਹਿੰਦੇ ਜੀ ਆ ਲਓ ਜੀ ਤੁਸੀਂ ਤੁਹਾਡੀ ਮਤਲਬ ਤੁਸੀਂ ਜਾ ਨਹੀਂ ਸਕਦੇ, ਰੀਜ਼ਨ ਕੀ ਆ ਵੀ ਤੁਸੀਂ ਵਾਪਸ ਨਹੀਂ ਆਉਣਾ। ਜੇ ਸਾਡੀਆਂ ਸਰਕਾਰਾਂ ਜਾਂ ਕੋਈ ਸਾਡੀ ਜ਼ਿੰਮੇਵਾਰੀ ਲੈ ਲੈਂਦਾ, ਅਸੀਂ ਪੰਜਾਬ ਦਾ ਨਾਂ, ਇੰਡੀਆ ਦਾ ਨਾਂ ਪੂਰੇ ਵਰਲਡ ਦੇ ਵਿੱਚ ਚਮਕਾਉਣਾ ਸੀ, ਉਹ ਸਾਨੂੰ ਇੱਕ ਬੜਾ ਦੁੱਖ ਆ। ਅਤੇ ਸਾਡੀ ਜੇ ਹੁਣ ਵੀ ਕੋਈ ਮਦਦ ਕਰਦੇ, ਇਹ ਵੇਟ ਜਿਹੜਾ 1.5 ਮੈਂ ਹੁਣ ਚੱਕ ਕੇ ਦਿਖਾਇਆ, 1.30 ਵੀ ਮੈਂ ਚੱਕਣਾ, ਅਤੇ ਇੱਕ ਜ਼ਰੂਰ ਮੈਂ ਕੀਤਾ ਹੈ, ਨਿਸ਼ਚੇ ਕਰ ਆਪਣੀ ਜੀਤ ਕਰੋ, ਇੱਕ ਦ੍ਰਿੜ ਨਿਸ਼ਚੇ ਨਾਲ ਲੱਗਿਆ ਹੋਇਆ ਅਤੇ ਵਰਲਡ ਰਿਕਾਰਡ ਤੋੜ ਕੇ ਹੀ ਛੱਡਣਾ। ਜਲਦੀ ਜਿਹੜੀ ਤੁਹਾਡੀ ਵਿਸ਼ ਆ ਉਹ ਪਰਮਾਤਮਾ ਪੂਰੀ ਕਰੇਗਾ ਅਤੇ ਤੁਸੀਂ ਜਲਦੀ ਜਿਹੜਾ ਵਰਲਡ ਰਿਕਾਰਡ ਉਹ ਤੋੜੋਗੇ। ਜਿਵੇਂ ਅਸੀਂ ਗੱਲਬਾਤ ਕੀਤੀ ਭਾਅ ਜੀ ਦੇ ਨਾਲ ਕਿ ਕੀ ਰਾਜ਼ ਆ ਇਹਨਾਂ ਦਾ ਜਿਹੜਾ ਇੱਕ ਉਂਗਲ ਦੇ ਨਾਲ ਪਾਰ ਚੱਕਦੇ ਆ, ਪਰਮਾਤਮਾ ਨੇ ਇਹਨਾਂ ਨੂੰ ਇੱਕ ਗੋਡ ਗਿਫਟ ਦਿੱਤਾ ਹੋਇਆ ਆ, ਇੰਨਾ ਟੈਲੈਂਟ ਸੀ ਪੂਰੀ ਜ਼ਿੰਦਗੀ ਜਿਹੜੀ ਇਹਨਾਂ ਨੇ ਗੇਮ ਦੇ ਉੱਤੇ ਲਾ ਦਿੱਤੀ, ਪਰ ਫਿਰ ਵੀ ਜਿਹੜਾ ਸਰਕਾਰ ਵੱਲੋਂ ਕੋਈ ਵੀ ਮੁੱਲ ਨਹੀਂ ਪਾਇਆ ਗਿਆ, ਤੁਸੀਂ ਕੀ ਕਹੋਗੇ ਇਹਨਾਂ ਦੇ ਟੈਲੈਂਟ ਬਾਰੇ? ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਅਤੇ ਹੋਰ ਅਪਡੇਟਸ ਲਈ ਦੇਖਦੇ ਰਹੋ ਦਾ ਸਿਟੀ ਹੈਡਲਾਈਨ। ਮੈਂ ਇੰਦਰ ਸਿੱਧੂ, ਕੈਮਰਾ ਪਰਸਨ ਪ੍ਰਿੰਸ ਕੁਮਾਰ ਦੇ ਨਾਲ।